ਜੇਕਰ ਤੁਸੀਂ ਚਾਹੁੰਦੇ ਹੋ ਇੱਕ ਰਾਈਟ ਕੰਸਲਟੈਂਟ ਟੂਰਿਸਟ ਵੀਜ਼ਾ ਔਰ ਸਟੱਡੀ ਵੀਜ਼ਾ ਦੇ ਵਿੱਚ ਤੇ ਤੁਹਾਡੇ ਲਈ ਜੀ ਆਪਸ਼ਨ ਅਸੀਂ ਲੈ ਆਏ ਆ ਗੁਰਦਾਸਪੁਰ ਦੇ ਵਿੱਚ ਸਿੰਘ ਫਾਊਂਡੇਸ਼ਨ ਤੁਸੀਂ ਇੱਥੇ ਆ ਸਕਦੇ ਹੋ ਆਪਣਾ ਸਟੱਡੀ ਵੀਜ਼ਾ ਜਾਂ ਫਿਰ ਟੂਰਿਸਟ ਵੀਜ਼ਾ ਕਿਸੇ ਵੀ ਕੰਟਰੀ ਦੇ ਲਈ ਅਪਲਾਈ ਕਰਨਾ ਹੈ ਤੇ ਤੁਸੀਂ ਇਹਨਾਂ ਨੂੰ ਆ ਕੇ ਮਿਲ ਸਕਦੇ ਹੋ ਬਾਕੀ ਇੱਥੇ ਵਿਜ਼ਿਟ ਕਰਨ ਦੇ ਲਈ ਇੱਥੇ ਦਾ ਐਡਰੈਸ ਨੋਟ ਕਰ ਲਓ ਜੀ ਤਿਬਰੇ ਰੋਡ ਨੀਅਰ ਬੰਧਨ ਬੈਂਕ ਗੁਰਦਾਸਪੁਰ ਅੰਦਰ ਚੱਲਦੇ ਹਾਂ ਦੇਖਦੇ ਹਾਂ ਸਾਨੂੰ ਹੋਰ ਕੀ ਕੁਝ ਖਾਸ ਦੇਖਣ ਨੂੰ ਮਿਲਦਾ ਹੈ यह है जी सिंह फाउंडेशन का रिसेप्शन एरिया जिथे कि तुसी हर तरह की जानकारी लै सकते हो तुसी केड़े वीज़ा दे विच अप्लाई करना चाहते हो वो थोनू इत्थे दसना पएगा ते इस तो बाद थोनू भेजा जाएगा वीज़ा एक्सपर्ट दे कोल ਇਹ ਹੈ ਜੀ ਰਿਜ਼ਲਟ ਵਾਲ ਔਰ ਇਹ ਬਿਲਕੁਲ ਅਪਡੇਟਿਡ ਰਿਜ਼ਲਟਸ ਤੁਹਾਨੂੰ ਇੱਥੇ ਨਜ਼ਰ ਆਉਣਗੇ ਅਪਡੇਟਿਡ ਡੇਟਸ ਦੇ ਨਾਲ ਹੈ ਔਰ ਨਾਲ ਦੀ ਨਾਲ ਜੇਕਰ ਤੁਸੀਂ ਇਹਨਾਂ ਦੇ ਉੱਤੇ ਨਜ਼ਰ ਮਾਰੋਗੇ ਤਾਂ ਇਹਨਾਂ ਦੀ ਜਿਹੜੀ ਸਕਸੈਸ ਰੇਸ਼ੋ ਹੈ ਤੁਹਾਨੂੰ ਇਸ ਵਾਲ ਤੋਂ ਨਜ਼ਰ ਆਏਗੀ जी गल करते हैं हूँ वीज़ा एक्सपर्ट सैक्शन की इतने थानू काउंसलर्स देखने मिलेंगे और तुम किंट्री के जाना है वो चाहे स्टडी वीज़ा होूरिस्ट वीज़ा किंट्री जाना है कि कोर्सिज लैने वो सारी जानकारी जी है थानू इतने मिलेगी वीज़ा एक्सपर्ट के काउंसलिंग करके ਜੇਕਰ ਤੁਸੀਂ ਪੀ ਟੀ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਗੁਰਦਾਸਪੁਰ ਦੇ ਵਿੱਚ ਜੀ ਆਪਸ਼ਨ ਮਿਲ ਰਹੀ ਹੈ ਪੀ ਟੀ ਲੈਬ ਤੁਹਾਨੂੰ ਇੱਥੇ ਮਿਲ ਰਹੀ ਹੈ ਸਿੰਘ ਫਾਊਂਡੇਸ਼ਨ ਦੇ ਵਿੱਚ ਇੱਥੇ ਆ ਕੇ ਤੁਸੀਂ ਪੀ ਟੀ ਦਾ ਕੋਰਸ ਕਰ ਸਕਦੇ ਹੋ ਔਰ ਨਾਲ ਦੀ ਨਾਲ ਇੱਥੇ ਦੀ ਖਾਸੀਅਤ ਜਿਹੜੀ ਹੋਈ ਹੈ ਕਿ ਇੱਥੇ ਤੁਹਾਨੂੰ ਪ੍ਰੋਫੈਸ਼ਨਲ ਟੀਚਿੰਗ ਸਟਾਫ ਮਿਲ ਰਿਹਾ ਹੈ ਵਿਦ ਪ੍ਰੋਫੈਸ਼ਨਲ ਪੀ ਟੀ ਲੈਬ कई बार जी तुम्हें अपॉइंटमेंट ली होंगी है वो थानू वेट करना पैंदा है सो इतने थानू सिंह फाउंडेशन दे विच मिल रहा है एक ह्यूज वेटिंग एरिया फाइनली जी हुण असीं गलबात करन जा रहे हां मैनेजमेंट टीम दे नाल ते इस वेले मेरे नाल सिंह फाउंडेशन तो मौजूद ने मिस्टर बलजीत सिंह जी आपां उन्हां नाल गलबात करांगे ते जाणांगे सत श्री अकाल सर सत श्री अकाल सर सब तो पहला तां मैं ये तुहानूं पुछना चाहूंगी कि सिंह फाउंडेशन केड़ी केड़ी कंट्रीज दे वीज़ाज दे विच डील कर रहा है और केड़ी कैटेगरी दे विच डील कर रहा है सिंह फाउंडेशन ज्यादातर यूरोप कैनेडा आस्ट्रेलिया न्यूजीलैंड इंग्लैंड अमेरिका मोस्टली स्टडी वीज़ा डील करते हैं एंड जो स्टूडेंट बाहर चले जाते उन्होंने टूरिस्ट फाइल्स पेरेंट्स वगैरह उन्होंने डील करते हैं ज्यादातर सर तुसी जिक्र किया है कि यूके का वीज़ा भी तुसी लगवाने हो अजकल जिवें देखा जा रहा है कैनेडा ऑस्ट्रेलिया वाल तो बहुत ज़्यादा स्टूडेंट जा रहे हैं और फ्यूचर भी देखा जा रहा है तो जेकर यूके की गल की जाए तो यूके दे विच किवें दा फ्यूचर है स्टूडेंट्स का यूके बहुत वधिया इस वक्त हैगा वा जी बहुत वधिया असीं आप खुद प्रैपरेशन वगैरह इंटरव्यू पैंदी है इंटरव्यू की प्रैपरेशन वगैरह प्रोपर आप असीं करवाई दी है इत्थे गुरदासपुर ब्रांच विच और साडा हैड ऑफिस अमृतसर हैगा वा ਉੱਥੇ ਵੀ ਇੰਟਰਵਿਊ ਦੀ ਪ੍ਰੋਪਰਲੀ ਪ੍ਰੈਪਰੇਸ਼ਨ ਕਰਵਾਉਂਦੇ ਆ ਜੀ ਤੇ ਬਹੁਤ ਵਧੀਆ ਸਕਸੈਸ ਆ ਰਹੀ ਹੈ ਸਾਡੀ ਯੂਕੇ ਦੀ ਐਂਡ ਆਸਟ੍ਰੇਲੀਆ ਦੀ ਐਸੋ ਜੀ ਤੇ ਫਿਊਚਰ ਸਟੂਡੈਂਟਸ ਦਾ ਕਿਵੇਂ ਆ ਉੱਥੇ ਫਿਊਚਰ ਇਸ ਵਕਤ ਦੋ ਅਗਰ ਬੱਚਾ ਪਲੱਸ 2 ਬੇਸ ਤੇ ਬੈਚਲਰ ਕਰ ਜਾ ਰਿਹਾ ਵਾ ਉਸ ਤੋਂ ਬਾਅਦ ਬੈਚਲਰ ਕੰਪਲੀਟ ਕਰਦਾ 2 ਸਾਲ ਦਾ ਵਰਕ ਪਰਮਿਟ ਮਿਲਦਾ ਪਿਆ ਵਾ ਜੀ ਅਗਰ ਉਸ ਨੂੰ ਅਸੀਂ ਕੰਟੀਨਿਊ ਕਰਦੇ ਹਾਂ ਤੇ ਪੀਆਰ ਦੇ ਚਾਂਸ ਵੀ ਹੈਗੇ ਆ ਔਰ ਅਗਰ ਕੋਈ ਬੈਚਲਰ ਕੀਤੀ ਮਾਸਟਰ ਲਈ ਜਾ ਰਿਹਾ ਵਾ ਉਹਨਾਂ ਨੂੰ 1 ਸਾਲ ਦੀ ਮਾਸਟਰ ਕਰਨ ਤੋਂ ਬਾਅਦ ਵਰਕ ਪਰਮਿਟ 2 ਸਾਲ ਦਾ ਮਿਲਦਾ ਉਸ ਨੂੰ ਕੰਟੀਨਿਊ ਕਰਕੇ ਪੀਆਰ ਵੀ ਮਿਲ ਰਹੀ ਆ ਅੱਜ ਤੋਂ ਕੁਝ ਸਮਾਂ ਪਹਿਲਾਂ ਇਹ ਚੀਜ਼ਾਂ ਆਪਸ਼ਨ ਨਹੀਂ ਸੀ ਹੈਗੇ ਹੁਣ ਬੱਚਿਆਂ ਵਾਸਤੇ ਬਹੁਤ ਵਧੀਆ ਫਿਊਚਰ ਉੱਥੇ ਬਣ ਰਿਹਾ ਹੈ ਜੀ ਥੈਂਕ ਯੂ ਸੋ ਮਚ ਸਰ ਤੁਸੀਂ ਬਹੁਤ ਸੋਹਣੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਸੋ ਇਸ ਦੇ ਨਾਲ ਅਗਰ ਤੁਸੀਂ ਸਿੰਘ ਫਾਊਂਡੇਸ਼ਨ ਦੇ ਵਿੱਚ ਆਉਣਾ ਚਾਹੁੰਦੇ ਹੋ ਉੱਥੋਂ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਜਾਂ ਫਿਰ ਕੋਈ ਹੋਰ ਇਨਕੁਆਇਰੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਨੀਚੇ ਲਿਖੇ ਨੰਬਰਸ ਦੇ ਉੱਤੇ ਕੰਟੈਕਟ ਕਰ ਸਕਦੇ ਹੋ ਸਤਿ ਸ਼੍ਰੀ ਅਕਾਲ ਜੀ ਮੈਂ ਸਿੰਦਰਜੀਤ ਮਨਚੰਦਾ ਸਿੰਘ ਫਾਊਂਡੇਸ਼ਨ ਤੋਂ ਗੱਲ ਕਰਦੇ ਹਾਂ ਸਿੰਘ ਫਾਊਂਡੇਸ਼ਨ ਨੂੰ ਅੱਜ ਰਨ ਕਰਦੇ ਹੋ ਸਾਨੂੰ 17 ਇਅਰਸ ਹੋ ਗਏ ਆ ਉਹਦੇ ਨਾਲ ਸਿੰਘ ਫਾਊਂਡੇਸ਼ਨ ਆਸਟ੍ਰੇਲੀਆ ਕੈਨੇਡਾ ਯੂਕੇ ਹਜ਼ਾਰਾਂ ਹੀ ਵੀਜ਼ੇ ਜਿਹੜੇ ਆ ਪੰਜਾਬ ਦੇ ਸਟੂਡੈਂਟਸ ਦੇ ਚੁੱਕਾ ਹੈ ਉਹਦੇ ਨਾਲ ਨਾਲ ਅੱਜ ਕੱਲ੍ਹ ਮਿਥ ਚੱਲ ਰਹੀ ਹੈ ਕਿ ਅੱਜ ਕੱਲ੍ਹ ਆਸਟ੍ਰੇਲੀਆ ਦਾ ਵੀਜ਼ਾ ਨਹੀਂ ਆ ਰਿਹਾ ਸੋ ਤੁਸੀਂ ਇਸ ਗੱਲ ਨੂੰ ਲੈ ਕੇ ਇੱਕ ਵਾਰ ਚੈੱਕ ਜ਼ਰੂਰ ਕਰਿਓ ਸੋਸ਼ਲ ਮੀਡੀਆ ਸਿੰਘ ਫਾਊਂਡੇਸ਼ਨ ਦੇ ਪੇਜ ਉੱਤੇ ਜਾ ਕੇ ਜਿੱਥੇ ਕਿ ਬਹੁਤ ਸਾਰੇ ਸਿੰਘ ਫਾਊਂਡੇਸ਼ਨ ਨੇ ਵੀਜ਼ੇ ਜਿਹੜੇ ਰੀਸੈਂਟਲੀ ਇੱਕ ਇੱਕ ਦੋ ਦੋ ਮਿੰਟ ਦੇ ਵਿੱਚ ਜਿਹੜੇ ਆ ਲਗਵਾ ਕੇ ਦਿੱਤੇ ਆ ਜੇਕਰ ਤੁਸੀਂ ਇੰਟਰਸਟਿਡ ਹੋ ਇੱਕ ਵਾਰ ਸਿੰਘ ਫਾਊਂਡੇਸ਼ਨ ਜ਼ਰੂਰ ਵਿਜ਼ਿਟ ਕਰਿਓ